ਭਾਜਪਾ ਦੀ ਜਿੱਤ ਦੇ ਉੱਪਰ ਪਾਰਟੀ ਵਰਕਰਾਂ ਨੇ ਮਨਾਈ ਖੁਸ਼ੀ। ਹਲਕਾ ਦੂਨ ਹਿਮਾਚਲ ਤੋਂ ਬੀਜੇਪੀ ਦੀ ਟਿਕਟ ਦੇ ਉੱਪਰ ਚੋਣ ਲੜ ਰਹੇ ਪਰਮਜੀਤ ਸਿੰਘ ਪੰਮਾ ਨੇ ਵਿਰੋਧੀ ਧਿਰ ਦੇ ਕਾਂਗਰਸ ਪਾਰਟੀ ਵੱਲੋਂ MLA ਦੀ ਚੋਣ ਲੜ ਰਹੇ ਰਾਜ ਕੁਮਾਰ ਨੂੰ ਲਗਭਗ 4100 ਵੋਟਾਂ ਦੇ ਫਰਕ ਦੇ ਨਾਲ ਹਰਾ ਕੇ ਜਿੱਤ ਪ੍ਰਾਪਤ ਕੀਤੀ। ਜਿੱਤ ਦੀ ਖੁਸ਼ੀ ਦੇ ਵਿੱਚ ਮੋਰਨੀ ਹਿੱਲ ਦੇ ਵਿੱਚ ਭਾਜਪਾ ਪਾਰਟੀ ਵਰਕਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਅਤੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਗਈਆਂ। ਮੋਰਨੀ ਹਿੱਲ ਤੋਂ ਜਤਿੰਦਰ ਸਿੰਘ ਦੇ ਨਾਲ ਰਜਿੰਦਰ ਮੋਹੀ, ਆਜ਼ਾਦ TV ਨਿਊਜ਼।